बिस्मिल्लाहिर्रहमानिर्रहीम। अस्सलामु अलैकुम दोस्तों, तुसी वेख रहे आत्मा टीवी ते मैं तुहाडा दोस्त मंजूर अहमद। दोस्तों तुहाडे वास्ते लै के आए एक दूसरे सूबे दी कि तीसरे दी है, दूसरे सूबे दी मज। कैमरामैन मज विखांदे दोस्तों। मज देखण तो पहले साडे चैनल नूं सबसक्राइब करो, वीडियो नूं शेयर करो, लाइक करो, कमेंट करो ते बैल आइकन दा बटन जरूर प्रेस करो ताकि साडी रोज़ाना दी नवीं आवण वाली वीडियो तुहाडे तक बिल्कुल आसानी नाल पहुँच सके। इहदी डिटेल भी लैंदे आ, नाल दिखांदे भी आ ते नाल ही इहदी चुआई भी करवा दिंदे आ। बाकी चुवाई करवाद नाल बाई को पूछा, इंशाल्लाह वीडियो लंबी नहीं करते, चुवाई भी करवावे दुद्ध ही सामने आ जाएगा। दिखाओ इन्हों इन्हों ना थोड़ा जहा टोर के दिखाओ, तुम फिर बच्चा लाया जे तो बाई और दिखा लैन गए। ले आओ वापस ले आओ। खड़ी कुछ नहीं आता तेन मंगा दूजा पिया एक चल फरा दें, चल फरा दे यही पर दिखा के ब्रेक लगा जो चुआई जरा शुरू करेंगे फिर उदो इस तरह वीडियो लंबी ज्यादा हो जाएगी। अच्छा भाई ना ये नाल नाल सानू कुछ जिहड़ा दुध, चलो खैर सामने ही आ जाएगा। दोस्तों मोहम्मद अशरफ नाम है ना, मोहम्मद यासीन नाम है। 441 पिंड तहसील समुंदरी जिला फैसलाबाद जिते तुहानू मैं दिखा रहे नाल डिटेल इस वजह तो दोस्तों दे रहे हैं कि वीडियो ज़्यादा लंबी ना हो जाए फिर दोस्त एतराज कर दें। किनवा सुबह सुबह है भाई यार, दूसरा सुबह कन्फर्म है पक्का दूसरा सुबह सो किन्या के दिना दी सुई हुई है? हफ्ते को दी सुई हुई है, पूरा हफ्ता हो गया सुने सुने। आज बच्चा थल्ले दे कट्टा कट्टा है जी, कट्टा दिखाया है जी नाल, चलो मजीद निगाह जड़ा ना कट्टे नूं मरा दे जी, नाड़ू नूड़ू जड़ा जी लिया। दूसरा सूआ कन्फर्म सूई है, थले कट्टा सो 7 दिन की सूई हुई है। बाकी दुध आ जाता है तुहाडे सामने कि किन्ना कर रही एक टाइम का। जी अगली जोड़ी जी है ना, हाँ जी 2.5 किलो अगले दिन दूध कट दी
अच्छा अगली जोड़ी चो ढाई किलो दुध दिंदा ते पिछली चो पिछली तोड़े सामने इंशाल्लाह जेड़ी अगली चो ढाई काट दियो पीछे भी कुछ कर दी। अच्छा माशाल्लाह मतलब के दुध वाली मज है। हां जी आम मजा 1.5 किलो गाड़ी एंड होती है। हां जी लेकिन इनदी मज दी इस तो भी ज्यादा है। अगाड़ी दे विच दा 2.5 किलो पक्का दुध जेड़ा मतलब के चो भी सकदे हैं तुसी। वैसे बच्चे नु अगों छड़ रहे हो के की है दे साहब? असी पहले चो ले लिए बाद एंड ते छड़ी दा बच्चे। अच्छा और बच्चा देख लो सेहतमंद है या नहीं। अच्छा माशाल्लाह सारे थाना च छड़दे हो? हां जी ठीक हो गया ਸੇ। ਇਹ ਚਲੋ ਇਹ ਵੀ ਬਿਹਤਰ ਹੈ ਕਿ ਮਤਲਬ ਕਿ ਤੁਸੀਂ ਜੋੜੀ ਨਹੀਂ ਚੁੰਦੇ ਸਾਰਿਆਂ 'ਚੋਂ ਛੱਡ ਕੇ ਅਤੇ ਬਾਕੀ ਚੁਆਈ ਕਰਦੇ ਹੋ। ਹਾਂਜੀ ਠੀਕ ਹੋ ਗਿਆ। ਚਲੋ ਅਗਾੜੀ ਦਾ ਵੀ ਇਹਦਾ ਦੁੱਧ ਸਾਹਮਣੇ ਆ ਜਾਏਗਾ ਦੋਸਤ। ਦੇਖ ਹੀ ਰਿਹਾ ਚੁਆਈ ਪਹਿਲੇ ਅਗਾੜੀ ਦੀ ਹੋ ਰਹੀ ਹੈ। ਤਕਰੀਬਨ ਕਿੰਨੇ ਕਿਲੋ ਦੀ ਬਾਲਟੀ ਹੈ? 8 ਕਿਲੋ ਦੀ ਬਾਲਟੀ ਪੂਰੀ ਹੈ। 8 ਕਿਲੋ ਦੀ ਬਾਲਟੀ ਤੇ ਹੁਣ ਕਿੰਨਾ ਗਿਣ ਲਈਏ? ਮਤਲਬ 2 ਇਨਸ਼ਾਅੱਲਾ ਪੱਕਾ ਹੈ। 2 ਪੱਕਾ ਤੇ ਅੱਗੇ ਬੱਚੇ ਵਾਸਤੇ ਛੱਡਿਆ ਹੋਇਆ ਜੀ? ਬੱਚੇ ਵਾਸਤੇ ਛੱਡਿਆ ਹੈ ਜੀ। ਠੀਕ ਹੋ ਗਿਆ। ਹੁਣ ਪਿਛਲਾ ਵੀ ਪਿਛਲੇ ਤਨਾ ਦਾ ਚੋ ਦੋ। ਇਹਦੀ ਨਾਲ ਨਾਲ ਹੁਣ ਕੁਝ ਕੀਮਤ ਦਾ ਵੀ ਫਾਈਨਲ ਕਰ ਲਈਏ। ਬਾਕੀ ਹੁਣ ਦੁੱਧ ਸਾਹਮਣੇ ਆ ਜਾਏਗਾ ਕਿ ਕਿੰਨਾ ਹੈ। ਵੈਸੇ ਤੁਸੀਂ ਪਹਿਲੇ ਚੁਆਈ ਕਰਾ ਰਹੇ ਹੋ ਦੋਸਤ, ਦੇਖ ਵੀ ਲੈਂਦੇ ਆ ਕਿੰਨਾ ਦੁੱਧ ਚੋ ਰਹੇ ਹੋ। ਦੁੱਧ ਦੇ ਥੱਲੇ ਅਸੀਂ ਜੀ 12 ਕਿਲੋ ਚੋਣੇ ਪਏ ਜਿਹੜਾ ਬੱਚੇ ਤੋਂ ਇਲਾਵਾ। ਬੱਚੇ ਤੋਂ ਇਲਾਵਾ ਜੀ ਮਤਲਬ ਕਿ ਸਾਰਾ ਹੀ ਜਿਹੜਾ ਸਾਰੇ ਥਣ ਚੋਂਦੇ ਹੋ, ਬੱਚੇ ਨੂੰ ਵੀ ਸਾਰਿਆਂ ਥਣਾਂ 'ਚ ਛੱਡਦੇ ਹੋ? ਹਾਂ ਜੀ ਸਾਰਿਆਂ ਥਣਾਂ 'ਚ ਛੱਡਣੇ ਆ ਤੇ 12 ਕਿਲੋ ਦੁੱਧ ਚੋਂਦੇ ਹੋ ਜੀ ਇੱਕ ਟਾਈਮ ਦਾ? 6 ਕਿਲੋ 6 ਕਿਲੋ ਜੀ। ਚਲੋ ਵੀ ਸਾਹਮਣੇ ਆ ਜਾਂਦਾ ਇਹਦੀ ਉਹਨਾਂ ਬਾਈ ਮੇਰੇ ਭਈਆ ਸਿੰਨੇ ਦੇ ਨਾਲ ਕੀਮਤ ਵੀ ਦੱਸ ਦੇਵੋ ਤੁਸੀਂ ਫਾਈਨਲ ਜੀ ਕੀਮਤ। ਚਲੋ ਦੁੱਧ ਦੋਸਤਾਂ ਦੇ ਸਾਹਮਣੇ ਆ ਜਾਏਗਾ, ਪੱਕੀ ਜੀ ਕੀਮਤ ਦੱਸਣੀ ਜੀ। ਓਵਰ ਨਹੀਂ ਮੰਗਣੇ ਜੀ, ਦਾਰ ਬਿਲਕੁਲ ਮਾਸ਼ਾਲਾ ਫੜੇ ਦੀ ਤਰ੍ਹਾਂ ਬਿਲਕੁਲ ਸੋਹਣੀ ਹੈ। ਅਗਲੇ ਥਣਾਂ ਦੇ ਵੀ ਤੇ ਪਿਛਲੇ ਥਣਾਂ ਦੀ ਇਹ ਕੀਮਤ ਬੋਲ ਰਹੇ ਸੀ ਜਨਾਬ, ਤੁਸੀਂ ਬੋਲੋ ਕੀਮਤ ਜੀ। 2,20,000 ਤੋਂ ਘੱਟ ਮਾਜ ਨਹੀਂ ਦੇਣੀ। 2,20,000 ਦਾ? ਹਾਂਜੀ। ਕਿਉਂ ਇੰਨਾ ਗੁੱਸਾ ਕਰ ਗਿਆ? ਕਿਉਂ ਗੁੱਸਾ ਜੀ? ਮੇਰੀ ਮਾਈ ਥੱਲੇ ਦੁੱਧ ਇਨਸ਼ਾਅੱਲਾ ਬੜਾ ਹੈ। ਦੁੱਧ ਨੂੰ ਇੰਨਾ ਨਾ ਸਿਰਫ ਵੇਖੀਏ, ਕੁਛ ਤੋਂ ਹੀ ਵੇਖ ਲਵੋ। ਥੋੜ੍ਹੇ ਜਿਹੇ ਸਿੰਘ ਵੀ ਖੁੱਲੇ ਸੋ ਤੇ ਪੁੱਛਲ ਹੀ ਤੇ ਜੇ ਪੁੱਛਲ ਹੁੰਦਾ ਤੇ ਸਿੰਘ ਹੁੰਦਾ ਜੀ 2,50,000 ਰੁਪਈਆ ਨਹੀਂ ਘੱਟ ਰਹੀ ਸੀ ਛੋਟੀ। ਅੱਛਾ ਇਹ ਮਤਲਬ ਪੁੱਛਲ ਤੇ ਸਿੰਘ 30,000 ਦੇ? 30,000 ਰੁਪਈਆ ਲੈ ਗਏ। 30,000 ਇਹ ਲੈ ਗਏ? ਇਹ ਤਾਂ ਗੱਲ ਮਾੜੀ ਹੈ। ਮਤਲਬ ਕਿ ਪੁੱਛਲ ਉੱਤੇ 30,000 ਜਿਹੜਾ ਪੁੱਛਲ ਹੈ, ਅਗਰ ਲਗਵਾ ਦਈਏ ਫਿਰ ਕੋਈ ਦੋਸਤ ਲਗਵਾ ਦਿੰਦਾ ਤੇ ਫਿਰ ਤੁਸੀਂ 2,50,000 ਦੇਣੀ? 2,50,000 ਜੀ। ਚਲੋ ਖੈਰ ਤੁਹਾਡੀ ਚੀਜ਼ ਹੈ, ਬਹਰਹਾਲ ਕੋਈ ਪੱਕਾ ਜੀ ਇਹਦੀ ਪੱਕੀ ਕੀਮਤ ਦੱਸੋ ਜਿੰਨੇ ਦੀ ਤੁਸੀਂ ਕਨਫਰਮ ਦੇਣੀ ਹੈ। ਕੀ ਜੀ ਦੱਸਿਆ ਤੁਹਾਨੂੰ? ਹਾਂਜੀ ਕੋਈ ਦੋਸਤ ਆਵੇਗਾ ਤਾਂ ਕੋਈ ਲੈਸ ਕਰਾਂਦੇ ਕਿਰਾਇਆ ਉਹਨੂੰ ਜਿਹੜਾ 5,000 ਰੁਪਈਆ ਜਿਹੜਾ ਨਾ। ਸਿਰਫ 5,000? ਸਿਰਫ 5,000 ਐਂਡ ਹੈ ਜੀ। ਕੋਈ ਇਹਦੇ ਤੋਂ ਉੱਤੇ ਵੀ ਨਹੀਂ ਜੀ, ਕੋਈ ਮਤਲਬ ਕਿ ਸਫ਼ਰ ਜ਼ਿਆਦਾ ਵੀ ਦੋਸਤ ਕਰਕੇ ਆਉਂਦੇ ਨਾ? ਨਹੀਂ ਜੀ ਹੁਣ ਤੁਹਾਡੇ ਸਾਹਮਣੇ ਆ ਜੀ ਐਂਡ ਦੱਸਿਆ ਤੁਹਾਨੂੰ। ਅੱਛਾ 2,15,000 ਰੁਪਈਆ ਪੱਕਾ? 15,000 ਰੁਪਈਆ ਜੀ। ਕੋਈ ਹੋਰ? ਚਲੋ ਦੋਸਤ ਕੋਈ ਆਣਗੇ ਕੋਈ ਕੋਸ਼ਿਸ਼ ਪਿਆਰ ਮੁਹੱਬਤ ਕਰ ਲਾਂਗੇ ਜੀ। ਠੀਕ ਹੋ ਗਿਆ। ਮਤਲਬ ਕਿ ਪਿਆਰ ਮੁਹੱਬਤ ਹੈ, ਨੰਬਰ ਆਪਣਾ ਨਾਲ ਹੀ ਬੋਲ ਦਿਆ ਜੀ। 03 46 ਜੀ 0 71 ਬਲਫਾ ਬੱਚਾ ਛੱਡ ਦੇ। 0 71 0 71 44 45 0 71 44 45 ਦੁੱਧ ਹੈ ਦੋਸਤੋ ਤੁਹਾਡੇ ਸਾਹਮਣੇ ਆ ਗਿਆ ਹੈ। 8 ਕਿਲੋ ਦੀ ਬਾਲਟੀ? 8 ਕਿਲੋ ਦੀ ਬਾਲਟੀ ਹੈ ਅਤੇ ਤਕਰੀਬਨ ਇਹ ਹੁਣ 6 ਕਿਲੋ ਤਾਂ ਪੱਕਾ ਮੰਨਣਾ ਪਏਗਾ। ਜਿੰਨੀ ਵੀ ਜਾ ਕੇ 6 ਕਿਲੋ ਤੋਂ ਤਕਰੀਬਨ ਮੇਰੇ ਹਿਸਾਬ ਨਾਲ ਤਾਂ ਜ਼ਿਆਦਾ ਹੈ। ਮੰਨੋ ਜਾਂ ਨਾ ਮੰਨੋ ਮੈਂ ਬਣਾ ਦੂੰ ਇਨਸ਼ਾਅੱਲਾ। ਅੱਛਾ ਇਹ ਦੋਸਤੋ ਬਿਲਕੁਲ ਤੁਸੀਂ ਦੇਖ ਰਹੇ ਹੋ ਜਿਹੜਾ ਬਾਈ ਨੇ ਕਹਿਣਾ, ਬੱਚੇ ਨੂੰ ਵੀ ਅੱਛਾ ਖਾਸਾ ਛੱਡਿਆ ਹੋਇਆ ਇਹਨੇ, ਦਿਖਾ ਦੇਵੋ ਤੁਹਾਡੇ ਸਾਹਮਣੇ ਹੀ ਅਤੇ ਮੱਝ ਬਾਕੀ ਮਾਸ਼ਾਅੱਲਾ ਸੀਲ ਸੋ ਵੀ ਹਰ ਪਾਸੋਂ। 6 ਕਿਲੋ ਇੱਕ ਟਾਈਮ ਦਾ ਅਤੇ 12 ਕਿਲੋ ਮੁਕੰਮਲ ਦੁੱਧ ਦੋਨਾਂ ਟਾਈਮਾਂ ਦਾ ਬੱਚੇ ਤੋਂ ਇਲਾਵਾ। ਬੱਚਾ ਵੀ ਚੋ ਤਕਰੀਬਨ ਚੁੰਘ ਰਿਹਾ ਮਾਸ਼ਾਅੱਲਾ ਦੇ ਦੇ ਥੱਲੇ 2 ਕਿਲੋ ਤਾਂ ਪੱਕਾ ਦੁੱਧ ਜ਼ਿਆਦਾ ਹੋਏਗਾ। ਅਤੇ 2,15,000 ਕਿਵੇਂ ਜਿਹਾ ਨੰਬਰ ਤੁਸੀਂ ਸੁਣ ਲਿਆ ਕਿਸੇ ਦੋਸਤ ਨੂੰ, ਅਗਰ ਬਾਈ ਮੇਰੇ ਨੂੰ ਮੱਝ ਪਸੰਦ ਆਉਂਦੀ ਥੋੜ੍ਹਾ ਜਿਹਾ ਪੁੱਛਲ ਤਾਂ ਹੈ ਸੂੰ, ਲੇਕਿਨ ਅਗਰ ਕੋਈ ਘਰ ਵਾਸਤੇ ਰੱਖਣਾ ਚਾਹੁੰਦਾ ਨਾ ਦੁੱਧ ਵਾਸਤੇ, ਮਾਸ਼ਾਅੱਲਾ ਦੁੱਧ ਦੇਣ ਵਾਲੀ ਮੱਝ ਹੈ। ਅਜੇ ਹਫ਼ਤਾ ਇਹਨੂੰ ਸੂਈ ਨੂੰ ਹੋਇਆ ਅਤੇ ਮੈਲਾ ਵੀ ਅਜੇ ਮੁਕੰਮਲ ਨਹੀਂ ਸੁੱਟਿਆ ਹੋਣਾ ਇਹਨੇ, ਅਤੇ ਦੁੱਧ ਇਨਸ਼ਾਅੱਲਾ ਕਰੇਗੀ। ਇਹ ਨਹੀਂ ਮੈਂ ਕਹਿੰਦਾ ਕਿ ਇਤਨਾ ਕਰੇਗੀ, ਇੰਨਾ ਜਿੰਨਾ ਵੀ ਕਰ ਇਨਸ਼ਾਅੱਲਾ ਦੁੱਧ ਵਧਾਏਗੀ। ਬਾਕੀ ਤੁਸੀਂ ਖੁਦ ਦੇਖ ਲਓ। ਠੀਕ ਹੈ ਦੋਸਤੋ, ਜਿਹੜਾ ਨਾ ਮੱਝ ਦੀ ਇੱਕ ਨਜ਼ਰ ਛੋਟੀ ਜਿਹੀ ਦਿਖਾ ਦੇਵੋ ਅਤੇ ਫਿਰ ਇਜਾਜ਼ਤ ਦੇਵੋ। ਠੀਕ ਹੈ ਦੋਸਤੋ, ਪਸੰਦ ਆਉਂਦੀ ਤਾਂ ਤੁਸੀਂ ਨਾ ਰਾਬਤਾ ਕਰਕੇ ਬਾਈ ਨਾਲ ਜਾਂ ਮੇਰੇ ਨਾਲ ਖਰੀਦ ਸਕਦੇ ਹੋ ਅਤੇ ਨੰਬਰ ਬਾਈ ਦੇ ਵਿੱਚ ਆ ਗਿਆ ਹੋਇਆ। ਠੀਕ ਹੈ ਦੋਸਤੋ, ਅਗਲੀ ਵੀਡੀਓ ਤੱਕ ਦੇਵੋ ਇਜਾਜ਼ਤ। ਅੱਲਾ ਹਾਫਿਜ਼।